स्वागत जी तुहाडा फेयर प्रोग्राम ओपन प्लेटफॉर्म ते। मैं तुहाडा गुरलाल अजस पंजाबी ते हाजिर हुना ट्यूजडे वेंसडे थर्सडे शाम नू 9 बजे पैसिफिक टाइम। ते दर्शकों आपां गल कर रहे सी किसान अंदोलन की कि दो हरेक पासों गतिविधियां तो बराबर चालू ने, आपां नू काउंटर अटैक तो नहीं कह सकते क्योंकि इहदे विच बड़े शांतमई तरीके नाल हर चीज़ चल रही है। उत्थे जिथे महापंचायतों का दौर चल रहा हूँ वह राजस्थान या यूपी तो बाहर निकल के राकेश टिकैत जिहड़े 8 मार्च तो मध्य प्रदेश के 3 जिलों के रैलियां कर जा रहे हैं, रीवा, देवास, शिवपुर के जिहड़े जिलों के आपदियां रैलियां कर जा रहे हैं। तो उस तरह ही राजनीति भी अपनी अंगड़ाई लै रही है। राहुल गांधी केरला के ट्रैक्टर रैली तो आने दिनों देखे जाएंगे केरला के, उत्थे ही प्रियंका गांधी ने पूरे यूपी के खास करके जिहड़ा ईस्टर्न यूपी है पूर्वांचल जिहनूं कहिंदे उहदे विच आपदे पैर जमाए हुए ने। उन्होंने तुसीं देखोगे किसान महापंचायत करते हुए मेरे ख्याल वह पालीखेड़ा शहर है जिहड़ा उत्थे मथुरा दे कोले, उत्थे आपदी जिहड़ी आ रैली करनगे। और किन्ना अटैचमेंट किसानां नाल होगी आउंदे जिहड़े एक साल तक उत्तर प्रदेश जिहड़े विधानसभा जिहड़े इलैक्शन है कि उन्हां नाल इह आपां जोड़ के देख सकदे हां इहनां नूं। दर्शको अगे वधदे हां आपां, दर्शको कि जिहड़ा अपने चल रहा हैगा आ दिल्ली पुलिस वालों टिकरी बॉर्डर ते जिहड़े बोर्ड लाए गए कि तुसी मजमा या ड्रामा बंद करो, उहदा बड़ा असर दूसरी तरफ पै रहा और रिवोल्ट कर रही सिचुएशन ये। जदों पंजाब ते हरियाणा के दूर दुराडे पिंडां विच इन्हां गल्लां दा पता लग्या कि सानूं ड्रामा दस्सिया जा रहा, खास करके बरनाला सिटी दे विच जिहड़ी रैली हुई है उहदे विच जदों इस गल दा जिक्र कीता गया तां नॉट ओनली किसान ही नहीं बल्कि मजदूर भी और टिकरी या सिंघू बॉर्डर वाल कूच करते नज़र आए। काफ़ी वड्डी मात्रा दे विच उह दिल्ली वालों काफ़ी लोग जा रहे ने। जिहड़ा मेन स्ट्रीम मीडिया जिहड़ा उह कवर कर रहा कि हुण अंदोलन दे विच कोई खास गल्लां नहीं रहियां, नहीं दर्शको बरनाला रेडी तो बाद बोर्ड लगन तो बाद रिवोल्ट हुई सिचुएशन, काफ़ी लोग दिल्ली वालों जा रहे हैं। उत्थे ही गुरदासपुर डिस्ट्रिक्ट चों पिछले 3 दिनों दे विच घट्टो घट्ट 500 ट्राली जिहड़ी सिंघू बॉर्डर ते पहुंची है, घट्टो घट्ट 500 ट्राली। जदों उन्होंने गल्लां बातें कीतियां गईयां तां पता लगा कि करीब 500-600 ट्राली जिहड़ी उस तों बाद भी आउण नूं तैयार है। शायद वह कोई एक दूजे नूं एक्सचेंज कर रहे ने, कोई पिछले काम हुंदे ने। उस तो बाद दर्शको मेरा तुहाडे ते क्वेश्चन जिहड़े 3 हैगे ने कि खड़ी फसल नूं अग लाउणा कित्थों तक सार्थक है। कृषि मंत्री वल्लों जिहड़ा बयान दिता गया कि भीड़ किसानां नूं काफ़ी गुस्सा इहदा, उन्हां नूं सरकार नूं वी गुस्से दा सामना करना पै रहा, तुहाडे इहदे बारे की विचार है जरूर कॉल करके दस्सिओ। ते तीसरा जिहड़ा हैगा आ कि आ जिहड़े वैबीनार किसान दिवस वगैरह मनाए जा रहे हैं कि ये सरकार नूं गल करन ते मजबूर करनगे, तुसीं आपदे विचार जरूर सांझे करियो। दर्शको अगे वधदे हां, एक जिहड़ी खबर तुहानूं दित्ती सीगी कि एक जिहड़ी इंडिया दे विच भारत दे विच सार तों पहली महिला नूं फांसी होई आ ते उहनूं दित्ती भी जाणी आ बहुत छेती। उहनां दा नाम हैगा शबनम, क्योंकि उन्होंने उत्ते 7 कतल करन दा जिहड़ा दोष साबित हो चुका है। उन्होंने बहुत ही छेती उन्होंने जिहड़ी आ फांसी दित्ती जाणी सी, पर इस टाइम उत्ते रोक लग गई क्योंकि और शबनम दे वकील वालों फिर दोबारा उत्तर प्रदेश के राज्यपाल मानयोग आनंदीबाई पटेल नू याचिका फिर जिहड़ी क्षमा याचना जिहड़ी है ना वह फिर दित्ती गई है, जिहदे ते हले सुनवाई नहीं हुई, जिहदा कोई जवाब नहीं आया, तां करके जिहड़ी उन्हां दी मुकर्रर डेट सी उत्ते फांसी नहीं लगेगी। अगे वधदे हां दर्शको कि एक बहुत ही वधिया खबर जिहड़ी अज दिल नूं घर कर गई पॉजिटिव नोट ते, तां मैं एंड करदा ही हुन्ना, बहु बाद दे विच करूँगा। एक है कि जलंधर शहर की कुड़ी है कुसुम, तुसीं भी सुनिया होना पिछले साल सैप्टेंबर दे करीब दी गल है जदों वो आपदे ट्यूशन पढ़ के घर आ रही सी तां दो मुंडिया ने उहदा मोबाइल खोह के भज्जण की कोशिश की सी, ਤਾਂ ਉਹ ਕੁੜੀ ਲੜਦੀ ਰਹੀ ਹਾਲਾਂਕਿ ਬੜੇ ਤੇਜ਼ ਧਾਰ ਹਥਿਆਰ ਨਾਲ ਉਹਦਾ ਹੱਥ ਵੀ ਕਾਫੀ ਹੱਦ ਤੱਕ ਵੱਢ ਹੋ ਚੁੱਕਿਆ ਸੀਗਾ, ਫਿਰ ਵੀ ਉਹ ਲੜਦੀ ਰਹੀ ਤਾਂ ਕਾਮਯਾਬ ਰਹੀ ਸੀਗੀ ਇੱਕ ਮੁੰਡੇ ਨੂੰ ਉੱਥੇ ਰੋਕਣ ਲਈ। ਤਾਂ ਥੋੜ੍ਹੇ ਚਿਰਾਂ ਬਾਅਦ ਕਾਫੀ ਲੋਕ ਇਕੱਠੇ ਹੋ ਗਏ ਅਤੇ ਉਹ ਦੋਨੋਂ ਮੁੰਡੇ ਜਿਹੜੇ ਆ ਉਹ ਅਰੈਸਟ ਵੀ ਹੋ ਗਏ ਸੀਗੇ। ਅਤੇ ਇਹਦੇ ਉੱਤੇ ਜਿਹੜਾ ਹੈ
ਇਸ ਟਾਈਮ ਜਿਹੜੀ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਨੇ 1 ਲੱਖ ਰੁਪਏ ਦਾ ਇਨਾਮ ਇਸ ਕੁੜੀ ਨੂੰ ਦਿੱਤਾ ਸੀਗਾ, ਕੁਸੁਮ ਨੂੰ, ਅਤੇ ਉਸ ਤੋਂ ਬਾਅਦ ਜਿਹੜਾ ਇਹ ਅੱਜ ਇੱਕ ਵੀਰਤਾ ਪੁਰਸਕਾਰ ਜਿਹੜਾ ਦਿੱਤਾ ਜਾਣਾ ਆ ਇਹਨੂੰ, ਉਹਦੇ ਲਈ ਉਹਦਾ ਪੂਰਾ ਨਾਮ ਅਨਾਊਂਸ ਕਰ ਦਿੱਤਾ ਗਿਆ ਇੱਕ ਰਾਸ਼ਟਰਪਤੀ ਵੱਲੋਂ ਵੀ, ਕੇਂਦਰ ਸਰਕਾਰ ਵੱਲੋਂ ਵੀ, ਕਿ ਇਹਨੂੰ ਇੱਕ ਵੀਰਤਾ ਪੁਰਸਕਾਰ, ਉਹਦੇ ਵਿੱਚ ਉਸ ਕੁੜੀ ਦਾ ਨਾਮ ਕੁਸਮ ਦਾ ਆ ਗਿਆ ਹੈਗਾ। ਅਤੇ ਇੱਥੇ ਮੈਂ ਤੁਹਾਨੂੰ ਯਾਦ ਦਵਾਦਾਂ ਕਿ ਉਸ ਵੇਲੇ ਜਲੰਧਰ ਸ਼ਹਿਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵੀ 50,000 ਰੁਪਇਆ ਇਨਾਮ ਉਹਨੂੰ ਦਿੱਤਾ ਗਿਆ ਸੀ ਅਤੇ ਨਵਾਂ ਮੋਬਾਈਲ ਵੀ ਲੈ ਕੇ ਦਿੱਤਾ ਗਿਆ ਸੀਗਾ। ਦਰਸ਼ਕੋ, ਅਗੇਨ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਵਾਰੀ ਇੱਕ ਚੰਗੀਆਂ ਗੱਲਾਂ ਸਾਡੇ ਸਾਹਮਣੇ ਆਉਂਦੀਆਂ ਨੇ ਕਿ ਅੱਜ ਵੀ ਕੋਈ ਨਾ ਕੋਈ ਗੱਲ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਹੋਊਗੀ ਅਤੇ ਇਹ ਜਿਹੜਾ ਮਸਲਾ ਇੰਨਾ ਲੰਮਾ ਚੱਲ ਰਿਹਾ ਨਿਬੜ ਜਾਊਗਾ, ਪਰ ਫਿਰ ਕੋਈ ਨਾ ਕੋਈ ਇੱਦਾਂ ਦੇ ਜਿਹੜੇ ਵਿਚਾਰ ਜਾਂ ਇੱਦਾਂ ਦੇ ਸਟੇਟਮੈਂਟਾਂ ਸਾਹਮਣੇ ਆ ਜਾਂਦੀਆਂ, ਖਾਸ ਕਰਕੇ ਸਰਕਾਰ ਦੇ ਵੱਲੋਂ, ਕਿ ਲੱਗਦਾ ਕਿ ਇਹ ਪਹਿਲਾਂ ਨਾਲੋਂ ਵੀ ਬਦਤਰ ਸਿਚੁਏਸ਼ਨ 'ਚ ਜਾ ਰਹੇ ਹਾਂ ਆਪਾਂ, ਖਾਸ ਕਰਕੇ ਜਿਹੜਾ ਭੀੜ ਇਕੱਠੀ ਕਰਨੇ ਸੇ। ਉਹਦਾ ਇਹ ਲੱਗਦਾ ਕਿ ਉਹਨਾਂ ਨੂੰ ਸਰਕਾਰ ਨੂੰ ਜਾਂ ਤਾਂ ਹੱਦ ਤੋਂ ਜ਼ਿਆਦਾ ਕੋਈ ਬੁਖਲਾਹਟ ਹੈ ਕਿਸੇ ਪਾਸੇ, ਜਾਂ ਫਿਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਭੀੜ ਇਕੱਠੀ ਕਿਉਂ ਕਰ ਰਹੇ ਹਾਂ, ਇਹ ਕਿਉਂ ਕਰ ਰਹੇ, ਸਾਡੀ ਸਿਹਤ 'ਤੇ ਕੋਈ ਅਸਰ ਨਹੀਂ ਆ। ਅੱਗੇ ਵੱਧਦੇ ਹਾਂ ਦਰਸ਼ਕੋ, ਕਿ ਇੱਕ ਮੰਦਭਾਗੀ ਘਟਨਾ ਸਾਡੇ ਇੱਥੇ ਨੇੜੇ ਸੈਕਰਾਮੈਂਟੋ ਸ਼ਹਿਰ 'ਚ ਬੀਤੇ ਦਿਨੀ ਵਾਪਰ ਗਈ, ਬਹੁਤ ਦੁਖਦਾਇਕ ਘਟਨਾ ਸੀ। ਇੱਕ ਮੁੰਡਾ ਜੋ ਸਾਡਾ ਪੰਜਾਬੀ ਨੌਜਵਾਨ ਸੀਗਾ, ਉਹ 7-11 'ਤੇ ਕੰਮ ਕਰਦਾ ਸੀਗਾ ਅਤੇ ਕਿਸੇ ਗੱਲੋਂ ਉਹ ਕਿਸੇ ਨਾਲ ਕਿਹਾ ਸੁਣੀ ਹੋ ਗਈ ਅਤੇ ਉਹਨਾਂ ਨੇ ਉਹਨੂੰ ਗੋਲੀ ਮਾਰ ਕੇ, ਜਿਹਦੀ ਕਿ ਉਸੇ ਵਕਤ ਹੀ ਉਹਦੀ ਮੌਤ ਹੋ ਗਈ। ਇਸ ਮੁੰਡੇ ਦਾ ਨਾਮ ਸੀਗਾ ਜੀ ਗੁਰਪ੍ਰੀਤ ਸਿੰਘ, ਸਨ ਆਫ ਸਰਦਾਰ ਜਸਵੰਤ ਸਿੰਘ। ਇਹ ਲੁਧਿਆਣਾ ਡਿਸਟ੍ਰਿਕਟ ਦੇ ਖੰਨਾ ਦੇ ਖੋਲੀ ਗਾਂਵ ਪਿੰਡ ਦਾ ਜਿਹੜਾ ਇਹ ਰਹਿਣ ਵਾਲਾ ਸੀਗਾ। ਅਗੇਨ ਬੜਾ ਦੁੱਖ ਹੁੰਦਾ ਕਿ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਆਪਾਂ ਆਉਂਦੇ ਹਾਂ, ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਹੀ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰ ਸਕਦੇ, ਉਸੇ ਰੋਜ਼ੀ ਰੋਟੀ ਨੂੰ ਬਰਕਰਾਰ ਰੱਖਣ ਲਈ ਸਾਡੇ ਕਿਸਾਨ ਭੈਣ ਭਰਾ ਮਾਤਾਵਾਂ ਬਜ਼ੁਰਗ ਜਿਹੜੇ ਆ ਉਹ 3-4 ਮਹੀਨਿਆਂ ਤੋਂ ਦਿੱਲੀ ਬੈਠੇ ਔਰ ਕਈ ਮਹੀਨਿਆਂ ਤੋਂ ਰੇਲ ਦੀ ਪਟਰੀਆਂ 'ਚ ਪੰਜਾਬ 'ਚ ਵੀ ਬੈਠੇ ਆ। ਕਈ ਵਾਰੀ ਤੁਹਾਨੂੰ ਜਿਹੜਾ ਹੱਕ ਆ ਉਹ ਮੰਗ ਕੇ ਵੀ ਲੈਣਾ ਪੈਂਦਾ ਆ, ਸਟਰਗਲ ਕਰਕੇ ਵੀ ਲੈਣਾ ਪੈਂਦਾ ਆ, ਪਰ ਜਦੋਂ ਇਹੋ ਜਿਹੀ ਅਜਿਹੀ ਘਟਨਾ ਜਦੋਂ ਵਾਪਰ ਜਾਂਦੀ ਹੈ ਜਿਹੜੀ ਕਿ ਆ ਸੈਕਰਾਮੈਂਟੋ ਇੱਥੇ ਵਾਕਰੀ, ਤਾਂ ਬਹੁਤ ਹੀ ਦਿਲ ਨੂੰ ਦੁੱਖ ਦੇਣ ਵਾਲੀ ਹੁੰਦੀ ਆ। ਅਦਾਰਾ ਜਸ ਪੰਜਾਬੀ ਤੇ ਮੈਂ ਅਸੀਂ ਦੁਆ ਕਰਦੇ ਹਾਂ ਕਿ ਵਿਛੜੀ ਆਤਮਾ ਨੂੰ ਪਰਮਾਤਮਾ ਆਪਦੇ ਚਰਨਾਂ ਦੇ ਵਿੱਚ ਵਾਸਾ ਦੇਵੇ। ਦਰਸ਼ਕੋ, ਅੱਜ ਪੰਜਾਬ ਦੇ ਲਈ ਇੱਕ ਬਹੁਤ ਹੀ ਵਧੀਆ ਦਿਨ ਸੀ, ਜਿੱਥੇ ਬੀਤੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, 1,087 ਕਰੋੜ ਦੇ ਜਿਹੜੇ ਵਿਕਾਸ ਸਮਾਰਟ ਸਿਟੀਜ਼ ਨੂੰ ਜਿਹੜੇ ਪ੍ਰੋਜੈਕਟ ਦੇਣੇ ਸੀਗੇ ਉਹਨੂੰ ਅਪਰੂਵਲ ਦਿੱਤੀ ਹੈ। ਬਹੁਤ ਕੰਮ ਹੋਣੇ ਆ ਸੁਲਤਾਨਪੁਰ ਲੋਧੀ ਨੂੰ, ਜਲੰਧਰ ਨੂੰ, ਹੋਰ ਛੋਟੀਆਂ ਮੰਡੀਆਂ ਨੂੰ ਜਿਹੜੀਆਂ ਕਿ ਕਲੋਜ਼ ਟੂ ਵੱਡੇ ਕਸਬਿਆਂ ਨਾਲ ਲੱਗਣ ਲੱਗ ਗਈਆਂ, ਉਹਨਾਂ ਨੂੰ ਸਮਾਰਟ ਸਿਟੀ ਦਾ ਪ੍ਰੋਜੈਕਟ ਹੈ। ਸਾਰਿਆਂ ਤੋਂ ਵੱਡਾ ਹੈਗਾ ਕਿ ਨੌਵੇਂ ਗੁਰੂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 400ਵਾਂ ਪ੍ਰਕਾਸ਼ ਪਰਵ ਆ ਰਿਹਾ ਹੈ, ਉਹਨੂੰ ਦੇਖਦੇ ਹੋਏ ਉਹਨਾਂ ਨੇ ਮੰਗ ਵੀ ਕੀਤੀ ਹੈ ਕੇਂਦਰ ਸਰਕਾਰ ਤੋਂ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਵੇ। ਉਸ ਤੋਂ ਵੀ ਬਹੁਤ ਵਧੀਆ ਗੱਲ ਹੈ ਕਿ ਇਹ ਸਾਨੂੰ ਇਹ ਮਿਲ ਜਾਵੇ। ਇੱਕ ਗੱਲ ਜਿਹੜੀ ਹੋਰ ਦਿਲ ਟੁੰਬਣ ਵਾਲੀ ਇਸ ਜਿਹੜੀ ਅਨਾਊਂਸਮੈਂਟ ਹੋਈ ਉਹਦੇ ਵਿੱਚ ਇਹ ਆ ਕਿ ਅੰਮ੍ਰਿਤਸਰ ਸਿਟੀ ਨੂੰ ਅਤੇ ਨਾਲ ਦੇ ਜਿਹੜੇ ਏਰੀਏਜ਼ ਨੇ ਉਹਨੂੰ ਨਹਿਰੀ ਪਾਣੀ ਨਾਲ ਜੋੜਿਆ ਜਾਏਗਾ। ਕਿਉਂ ਦਿਲ ਟੁੰਬਣ ਵਾਲੀ ਹੈ ਦਰਸ਼ਕੋ, ਮੈਂ ਕਹਿੰਦਾ ਕਿ ਬਹੁਤ ਵੱਡਾ ਦਰਿਆ ਸਤਲੁਜ ਅਤੇ ਬਿਆਸ ਅੰਮ੍ਰਿਤਸਰ ਦੇ ਕੋਲ ਦੀ, ਜ਼ਿਆਦਾ ਦੂਰ ਨਹੀਂ, ਬਿਆਸ ਤਾਂ ਜ਼ਿਆਦਾ ਦੂਰ ਹੈ ਹੀ ਨਹੀਂ, ਕੋਲ ਦੀ ਲੰਘਦੇ ਨੇ, ਪਰ ਫਿਰ ਵੀ ਪੂਰੇ ਏਰੀਏ ਦੇ ਵਿੱਚ, ਚਾਹੇ ਤੁਸੀਂ ਮਾਝਾ ਬਿਲਟ ਲੈ ਲਓ, ਚਾਹੇ ਮਾਲਵਾ ਲੈ ਲਓ, ਚਾਹੇ ਦੁਆਬਾ ਲੈ ਲਓ, ਪਾਣੀ ਦਾ ਪੱਧਰ ਬਹੁਤ ਹੀ ਨੀਵਾਂ, ਹੱਦ ਤੋਂ ਜ਼ਿਆਦਾ ਨੀਵਾਂ ਜਾ ਰਿਹਾ। ਜੇ ਕਿਤੇ ਪ੍ਰੋਜੈਕਟ ਇਹ ਕਾਮਯਾਬ ਹੋ ਜਾਂਦਾ ਹੈ ਅੰਮ੍ਰਿਤਸਰ ਦੇ ਸਿਟਿੰਗ ਜਾਂ ਸਰਾਊਂਡਿੰਗ ਏਰੀਏ ਦੇ ਵਿੱਚ, ਤਾਂ ਮੇਰਾ ਖਿਆਲ ਹੈ ਕਿ ਜਿਹੜਾ ਜੀਵਨ ਪੱਧਰ ਆ ਪਾਣੀ ਦਾ ਲੈਵਲ ਵੀ ਉੱਚਾ ਹੋ ਜਾਊਗਾ, ਕਿਉਂਕਿ ਜੇ ਨਹਿਰੇ ਪਾਣੀ ਯੂਜ਼ ਕਰਨ ਲੱਗੇ ਧਰਤੀ ਦੇ ਥੱਲੋਂ ਘੱਟੋਂ ਕੱਢਿਆ ਗਿਆ, ਬਹੁਤ ਜ਼ਿਆਦਾ ਘੱਟ ਕੱਢਿਆ ਗਿਆ, ਤਾਂ ਉਹ ਲੈਵਲ ਉੱਪਰ ਜ਼ਰੂਰ ਆਊਗਾ, ਅਤੇ ਜਿਹੜੀਆਂ ਬਹੁਤ ਸਾਰੀਆਂ ਆਪਾਂ ਹੈਲਥ ਇਸ਼ੂਜ਼, ਜਿਹੜੀਆਂ ਆਪਦੇ ਸਰੀਰਕ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਏਰੀਆ ਦੇ ਵਿੱਚ, ਉੱਤੋਂ ਵੀ ਨਿਜ਼ਾਤ ਪਾਉਣ ਨੂੰ ਮਿਲੂਗੀ, ਦੇਖਣ ਨੂੰ ਮਿਲੇਗੀ। ਅਸੀਂ ਦੁਆ ਕਰਦੇ ਹਾਂ ਕਿ ਇਹ ਪ੍ਰੋਜੈਕਟ ਜਿਹੜੇ ਉਹ ਕਾਮਯਾਬ ਹੋਣ। ਦਰਸ਼ਕੋ, ਆਪਣੇ ਨਾਲ ਇੱਕ ਕਾਲਰ ਜੁੜ ਗਏ, ਪਰ ਆਪਾਂ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ, ਫਿਰ ਮੈਂ ਗੁਰਲਾਲ, ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ 'ਤੇ। ਦਰਸ਼ਕੋ, ਮੈਂ ਤੁਹਾਡੇ ਰੂਬਰੂ ਹੁਨਰ ਪੱਖ ਦੇ ਮੁੱਦੇ ਲੈ ਕੇ ਟਿਊਜ਼ਡੇ ਵੈਂਸਡੇ
थर्सडे शाम नू 9 बजे पैसिफिक टाइम ते अपना जिहड़ा प्रोग्राम है पक्ष दे मुद्दे तुसीं आपदे विचार प्रगट कर सकते हो कॉल करके ते अपने नाल कालर जुड़ गए ने पहला उन्हां दा विचार लै लईए ते आपां इस तरह कंटिन्यू करांगे अपने प्रोग्राम नू। हाँ जी, सत श्री अकाल पन्नू साहब, की हाल जी, तुसीं ऑन एयर हो। सत श्री अकाल जी, धन्यवाद तुहाडा बहुत बहुत तुसीं आए प्रोग्राम ते। ते अज दा जिहड़े सवाल ने शायद तुसीं सुनी लए होणगे तां फिर मैं फिर रिपीट करूँगा कि एक तां कृषि मंत्री वल्लों जिहड़ा इह भीड़ लफ्ज़ कि इतनी भीड़ इकट्ठी करने से कानून रद्द नहीं होंगे, इहदे करके बहुत ही उल्टा प्रभाव ते गुस्सा ते निराशा भी देखी गई किसान जथेबंदियां च भी ते आम लोकां च भी। दूसरा जिहड़ा राकेश टिकैत वल्लों, हालांकि उन्होंने इस संदर्भ दे विच नहीं कहा सीगा कि हुणी जा के आपदी जिहड़ी फसल आ उहनूं जो है उहनूं नष्ट कर दो, पर फिर भी पंजाब हरियाणे चिक्का दुक्का घटनावां होईआं ने जिथे लोकां ने ट्रैक्टर नाल आपदी खड़ी फसल वाही ते उहनां नूं फिर अनाउंस करना पिया कि हले ਉਹ ਜਿਹੜੀ ਸਿਚੁਏਸ਼ਨ ਆ ਉੱਥੇ ਆਪਾਂ ਨਹੀਂ ਪਹੁੰਚੇ। ਤਾਂ ਪਲੀਜ਼, ਮੇਰਾ ਇਹ ਕੁਐਸਚਨ ਹੈ ਤੁਹਾਡੇ ਤੋਂ ਕਿ ਖੜੀ ਫਸਲ ਜਿਹੜੀ ਪੱਕ ਗਈ ਆ ਉਹਨੂੰ ਉਹਦਾ ਨਾਲ ਉਹਨੂੰ ਨਸ਼ਟ ਕਰਨਾ ਕਿੱਥੋਂ ਤੱਕ ਸਾਰਥਕ ਆ? ਅਤੇ ਦੂਸਰਾ ਜਿਹੜਾ ਭੀੜ ਵਾਲਾ ਵਰਡ ਯੂਜ਼ ਕੀਤਾ ਗਿਆ ਆ ਪਨੂ ਸਾਹਿਬ, ਇਹ ਤੁਸੀਂ ਇਸ ਸ਼ਬਦ ਨੂੰ ਲੈ ਕੇ ਜਿਹੜੀ ਨਿਰਾਸ਼ਾ ਅਤੇ ਗੁੱਸਾ ਦੇਖਿਆ ਗਿਆ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ? ਦੇਖੋ ਜੀ, ਖੇਤੀਬਾੜੀ ਮੰਤਰੀ ਸ਼੍ਰੀ ਨਰਿੰਦਰ ਸਿੰਘ ਤੋਮਰ ਹੋਣਾ ਨੇ ਜਿਹੜਾ ਕਿਹਾ ਕਿ ਭੀੜਾਂ ਇਕੱਠੀਆਂ ਕਰਨ ਨਾਲ ਕਾਨੂੰਨ ਰੱਦ ਨਹੀਂ ਹੋਣੇ, ਇਹੀ ਭੀੜਾਂ ਨੇ ਜਿਨ੍ਹਾਂ ਨੇ ਮਨਮੋਹਨ ਸਿੰਘ ਨੂੰ ਕਿਹਾ ਸੀ ਕਿ ਸਾਡੀ ਕੰਟਰੀ ਯੁਵਾ ਲੋਕਾਂ ਦੀ ਹੈ, ਸਾਡੀ ਮੈਨ ਪਾਵਰ ਹੀ ਸਾਡੀ ਸਟਰੈਂਥ ਹੈ, ਔਰ ਇਹੀ ਭੀੜਾਂ ਨੇ ਜਿਹੜੀਆਂ ਸਰਕਾਰਾਂ ਬਣਾਉਂਦੀਆਂ ਨੇ, ਔਰ ਜਦੋਂ ਇਲੈਕਸ਼ਨ ਦੇ ਦਿਨ ਹੁੰਦੇ ਆ ਉਦੋਂ ਹਰ ਇੱਕ ਪਾਰਟੀ ਤਰਸਦੀ ਆ ਇਹਨਾਂ ਭੀੜਾਂ ਨੂੰ ਇਕੱਠੀਆਂ ਕਰਦੀ, ਕਿਰਾਏ ਤੇ ਆਪਦੀਆਂ ਬੱਸਾਂ ਘਲਾ ਘਲਾ ਕੇ ਇਹ ਭੀੜਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਇਹ ਉਹੀ ਭੀੜਾਂ ਨੇ, ਔਰ ਇਹ ਜਨ ਮਾਨਸ ਆ ਜਿਹੜਾ ਸਾਡੇ ਕੰਟਰੀ ਦਾ ਇੱਕ ਸਰਕਾਰ ਦਾ ਹਿੱਸਾ ਵਾ, ਕਿਸੇ ਵੀ ਦੇਸ਼ ਦੀ ਜਿਹੜੀ ਜਨਸੰਖਿਆ ਹੈ ਸਭ ਤੋਂ ਇੰਪੋਰਟੈਂਟ ਹਿੱਸਾ ਉਹੀ ਆ, ਔਰ ਇਸ ਕਰਕੇ ਇਹਨਾਂ ਭੀੜਾਂ ਦੀ ਸਾਨੂੰ ਕਰਨੀ ਚਾਹੀਦੀ ਆ, ਕਰਨੀ ਪਵੇਗੀ ਮੈਨੂੰ ਲੱਗਦਾ। ਰਾਕੇਸ਼ ਟਿਕੈਤ ਦਾ ਬਿਆਨ ਵੀ ਆ ਗਿਆ ਪੰਨੂ ਸਾਹਿਬ ਦੇ, ਕਿਆ ਹੈਗਾ ਕਿ ਟਿਕੈਤ ਸਾਹਿਬ ਦਾ ਕਹਿਣ ਦਾ ਮਤਲਬ ਇਹ ਨਹੀਂ ਸੀਗਾ ਕਿ ਅਸੀਂ ਅੱਜ ਹੀ ਆਪਣੀਆਂ ਕਣਕਾਂ ਨੂੰ ਅੱਗ ਲਾ ਦਈਏ, ਇਸ ਤਰ੍ਹਾਂ ਦਾ ਮਤਲਬ ਨਹੀਂ ਸੀਗਾ। ਉਹਨਾਂ ਨੇ ਤਾਂ ਇਹ ਜ਼ਾਹਰ ਕੀਤਾ ਸੀਗਾ ਵੀ ਕਿਸਾਨ ਸੈਕਰੀਫਾਈਸ ਦਾ ਮਾਦਾ ਰੱਖਦਾ ਹੈ, ਔਰ ਜਿਹੜੇ ਕੁਛ ਕਿਸਾਨਾਂ ਨੇ ਕਣਕਾਂ ਵਾਹ ਦਿੱਤੀਆਂ ਨੇ ਜਿਹੜੀਆਂ ਛੁੱਟਪੁੱਟ ਘਟਨਾ ਹੋਈਆਂ, ਇਹ ਬੜੀ ਮੰਦਭਾਗੀ ਖਬਰ ਹੈ ਕਿਉਂਕਿ ਅਸੀਂ ਇਸ 137 ਕਰੋੜ ਦੀ ਆਬਾਦੀ ਵਾਸਤੇ ਜਿੱਥੇ 295 ਮਿਲੀਅਨ ਟਨ ਦਾਣਾ ਇਕੱਠਾ ਕਰਕੇ ਅੰਨ ਕਿਸਾਨ ਭਰਾ ਆਪਣੀਆਂ ਫਸਲਾਂ ਨੂੰ ਨਾ ਬਰਬਾਦ ਕਰਨ, ਇਹ ਦੇਸ਼ ਦਾ ਸਰਮਾਇਆ ਹੈ, 6 ਮਹੀਨੇ ਪੁੱਤਰਾਂ ਵਾਂਗ ਪਾਲ ਕੇ ਫਸਲ ਨੂੰ ਨਸ਼ਟ ਕਰਨਾ ਕੋਈ ਬੜੀ ਚੰਗੀ ਗੱਲ ਨਹੀਂ ਹੈ। ਜੀ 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 ਜੀ, ਮੈਂ ਵੀ ਅਗਰੀ ਕਰਦਾ ਤੁਹਾਡੇ ਨਾਲ ਕਿ ਜੇ ਕਿਤੇ ਕੋਈ ਸਿਚੁਏਸ਼ਨ ਐਟ ਦੀ ਐਂਡ ਆ ਹੀ ਜਾਂਦੀ ਆ, ਕੋਈ ਡਿਸੀਜਨ ਲਿਆ ਜਾਂਦਾ ਹੈ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਹਾਲੇ ਮੇਰਾ ਖਿਆਲ ਨਹੀਂ ਕਿ ਆਪਾਂ ਉਸ ਸਿਚੁਏਸ਼ਨ ਉਸ ਐਂਡ ਤੱਕ ਪਹੁੰਚੇ ਹੋਏ ਹਾਂ। ਪੰਨੂ ਸਾਹਿਬ, ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਅੱਜ ਪਗੜੀ ਸੰਭਾਲ ਜੱਟਾ ਪ੍ਰੋਗਰਾਮ ਰੱਖਿਆ ਗਿਆ, ਫਿਰ ਕਿਸਾਨ ਮਜ਼ਦੂਰ ਏਕਤਾ ਦਿਵਸ ਮਨਾਇਆ ਜਾਣਾ, ਫਿਰ ਯੁਵਾ ਕਿਸਾਨ ਦਿਵਸ ਮਨਾਇਆ ਜਾਣਾ, ਔਰ ਖਾਸ ਕਰਕੇ 26 ਤਰੀਕ ਨੂੰ ਇੱਕ ਵੈਬੀਨਾਰ ਰੱਖਿਆ ਗਿਆ ਆ ਪੂਰੇ ਵਰਲਡਵਾਈਡ, ਉੱਥੋਂ ਲੋਕ ਕਿਸਾਨ ਜੁੜ ਸਕਦੇ ਨੇ ਉਹਦੇ ਉੱਤੇ। ਅਤੇ ਚਲੋ ਚੰਗੀ ਗੱਲ ਹੈ, ਉਹ ਇੱਕ ਗੱਲ ਕਰ ਰਹੇ ਹੋ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਆ, ਪਰ ਮੇਰਾ ਕੁਐਸਚਨ ਫਿਰ ਉਹੀ ਆ ਕਿ ਇਹ ਗੱਲਾਂ ਕਿਤੇ ਨਾ ਕਿਤੇ ਸਰਕਾਰ ਨੂੰ ਮਜਬੂਰ ਕਰ ਰਹੀਆਂ ਕਿ ਟੇਬਲ ਟਾਕ ਫਿਰ ਤੋਂ ਸ਼ੁਰੂ ਹੋਵੇ। ਜ਼ਰੂਰ, ਜਿਹੜਾ 26 ਫਰਵਰੀ ਨੂੰ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਵੈਬੀਨਾਰ ਰਾਹੀਂ ਕਿਸਾਨਾਂ ਨੇ ਆਮ ਜਨਤਾ ਨੂੰ ਪਾਰਟੀਸਪੇਟ ਕਰਨ ਲਈ ਆਖਿਆ, ਇੱਕ ਤੇ ਬਹੁਤ ਤਕਨੀਕੀ ਦਾ ਯੂਜ਼ਫੁੱਲ ਤਰੀਕੇ ਨਾਲ ਇਫੈਕਟਿਵ ਤਰੀਕੇ ਨਾਲ ਲੋਕਾਂ ਨੂੰ ਜੋੜਦਾ ਹੈ, ਔਰ ਜਿੱਦਾਂ ਜਿੱਦਾਂ ਲੋਕ ਜੁੜਦੇ ਜਾ ਰਹੇ ਨੇ ਉਦਾਂ ਉਦਾਂ ਦੇਸ਼ ਇਹ ਅੰਦੋਲਨ ਪੂਰੇ ਦੇਸ਼ 'ਚ ਫੈਲਦਾ ਜਾ ਰਿਹਾ, ਔਰ ਸਰਕਾਰ 'ਤੇ ਵੀ ਦਬਾਅ ਵੱਧਦਾ ਜਾ ਰਿਹਾ ਹੈ ਕਿ ਮੈਨੂੰ ਲੱਗਦਾ ਵੀ ਇੱਕ ਨਾ ਇੱਕ ਦਿਨ ਇਹ ਸਰਕਾਰ ਨੂੰ ਇਸ ਜਨ ਅੰਦੋਲਨ ਦੀ ਗੱਲ ਸੁਣਨੀ ਪਵੇਗੀ।
ਪਨੂ ਸਾਹਿਬ, ਮੈਂ ਅਖੀਰ 'ਚ ਇੱਕ ਕੁਐਸਚਨ ਤੁਹਾਨੂੰ ਪੁੱਛਣਾ ਆਪਣੇ ਡਿਸਟ੍ਰਿਕਟ ਨਾਲ, ਸ਼੍ਰੀ ਗੰਗਾਨਗਰ ਨਾਲ। ਹਾਲਾਂਕਿ ਰਿਸਟ੍ਰਿਕਸ਼ਨਾਂ ਤਾਂ ਦੁਬਾਰਾ ਸ਼ਾਇਦ ਪੰਜਾਬ 'ਚ ਵੀ ਲੱਗ ਜਾਣੇ, ਮੈਂ ਉਹ ਨਿਊਜ਼ ਅੱਗੇ ਸ਼ੇਅਰ ਕਰਦਾ ਦਰਸ਼ਕਾਂ ਦੇ ਨਾਲ, ਪਰ ਪੂਰੇ ਰਾਜਸਥਾਨ ਦੇ ਵਿੱਚ ਇੱਕ ਗੰਗਾਨਗਰ ਜ਼ਿਲ੍ਹਾ ਸੀਗਾ ਜਿੱਥੇ ਵਿਆਹਾਂ 'ਤੇ 200 ਬੰਦੇ ਲਿਮਿਟ ਸੀਗੇ, ਉਹ ਜਿਹੜੀ ਰਿਸਟ੍ਰਿਕਸ਼ਨ ਸੀ ਉਹ 21 ਫਰਵਰੀ ਤੱਕ ਸੀਗੀ, ਪਰ ਕਲੈਕਟਰ ਸ਼੍ਰੀ ਗੰਗਾਨਗਰ ਨੇ ਉਹ 21 ਮਾਰਚ ਤੱਕ ਵਧਾ ਦਿੱਤੀ ਗਈ ਹੈ। ਕੀ 200 ਬੰਦੇ ਤੋਂ ਉੱਪਰ ਵਿਆਹਾਂ 'ਤੇ ਜਾਂ ਕਿਸੇ ਫੰਕਸ਼ਨ 'ਤੇ ਇਕੱਠੇ ਉਸ ਤੋਂ ਬਾਅਦ ਨਹੀਂ ਹੋ ਸਕਦੇ, 30 ਬੰਦਿਆਂ ਤੋਂ ਬਾਅਦ ਕਿਸੇ ਸੰਸਕਾਰ ਅੰਤਿਮ ਸੰਸਕਾਰ 'ਤੇ ਇਕੱਠੇ ਨਹੀਂ ਹੋ ਸਕਦੇ, ਇਹਦਾ ਕੀ ਕਾਰਨ, ਕੀ ਆਪਣੇ ਉਸ ਜ਼ਿਲ੍ਹੇ ਦੇ ਵਿੱਚ ਕੋਈ ਜ਼ਿਆਦਾ ਕੇਸ ਵਧੇ ਆ ਜਾਂ ਕੋਈ ਹੋਰ ਰੀਜ਼ਨ ਹੋ ਸਕਦਾ ਜੀ? ਦੇਖੋ ਜੀ, ਪ੍ਰੋਟੈਕਸ਼ਨ ਹੈ ਜਿਹੜੀ, ਇਹ ਚੰਗੀ ਗੱਲ ਹੈ ਜੀ। ਪ੍ਰੋਟੈਕਸ਼ਨ ਇਜ਼ ਬੈਟਰ ਦੈਨ ਕਿਉਰ ਜੀ। ਇਸ ਕਰੋਨਾ ਵਾਇਰਸ ਦੇ ਕੁਝ ਹੋਰ ਸਟ੍ਰੇਨ ਵੀ ਦੇਖਣ ਨੂੰ ਮਿਲੇ ਨੇ, ਔਰ ਹੁਣ ਦੁਬਾਰਾ ਇੱਕ ਥੋੜਾ ਜਿਹਾ ਟ੍ਰੈਂਡ ਆਇਆ ਵਾ ਕਿ ਕਰੋਨਾ ਦੇ ਕੇਸ ਵੱਧ ਰਹੇ ਨੇ ਜੀ। ਜੀ, ਇਸ ਨੂੰ ਦੇਖਦੇ ਹੋਏ ਸ਼੍ਰੀ ਗੰਗਾਨਗਰ ਕਲੈਕਟਰ ਨੇ ਜੀ 1 ਮਹੀਨੇ ਦਾ ਇਹ ਪਾਬੰਦੀ ਜਿਹੜੀ 200 ਲੋਕਾਂ ਦੇ ਇੱਕ ਸ਼ਾਦੀ 'ਚ ਇਕੱਠੇ ਹੋਣ ਦੀ ਵਧਾਈ ਆ ਜੀ ਜੀ, ਤਾਂ ਮੈਨੂੰ ਲੱਗਦਾ ਇਹ ਠੀਕ ਕਦਮ ਹੈ, ਔਰ ਸਾਡੇ ਇਸ ਜ਼ਿਲ੍ਹੇ ਦੀ, ਗੰਗਾਨਗਰ ਜ਼ਿਲ੍ਹੇ ਦੀ ਜਨਤਾ ਜਿਹੜੀ ਜਨ ਮਾਨਸ ਉਹ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੇਗਾ, ਔਰ ਮੈਨੂੰ ਲੱਗਦਾ ਪ੍ਰਵਾਨ ਕਰੇਗਾ, ਔਰ ਇੱਕ ਚੰਗਾ ਕਦਮ ਹੈ। ਪਰੂ ਸਾਹਿਬ, ਅਖੀਰ 'ਚ ਇੱਕ ਛੋਟਾ ਕੁਐਸਚਨ, ਫਿਰ ਕਿਸਾਨ ਅੰਦੋਲਨ 'ਤੇ ਆ ਜਾਂਦੇ ਹਾਂ ਆਪਾਂ। ਵੱਡੇ ਵੱਡੀਆਂ ਰੈਲੀਆਂ ਹੋ ਰਹੀਆਂ ਨੇ, ਕਿਸਾਨ ਮਹਾਂਪੰਚਾਇਤਾਂ ਹੋ ਰਹੀਆਂ ਨੇ, ਕਾਫੀ ਚੀਜ਼ਾਂ ਹੋ ਰਹੀਆਂ ਨੇ, ਤੁਹਾਨੂੰ ਕਿੱਥੋਂ ਤੱਕ ਲੱਗਦਾ ਆ ਕਿ ਕੋਈ ਮਹੀਨਾ ਹੋਊਗਾ, ਕੁਛ ਹਫ਼ਤੇ ਹੋਣਗੇ, ਜਾਂ ਗੱਲ ਜਿੱਦਾਂ ਰਕੇਸ਼ ਟਿਕੈਤ ਕਹਿੰਦਾ ਮੈਂ ਅਕਤੂਬਰ ਤੱਕ ਦੇਖਦਾ ਅੰਦੋਲਨ ਚੱਲੇਗਾ, ਔਰ ਕੁਛ ਜਿਹੜੇ ਬੁੱਧੀਜੀਵੀ ਆ ਇਹ ਵੀ ਸੋਚ ਰਹੇ ਕਿ ਮੇਰੇ ਵੀ ਇਹ ਇੱਦਾਂ ਹੀ ਚੱਲੇਗਾ ਜਿੰਨੇ ਚਿਰ ਦੁਬਾਰਾ ਪਾਰਲੀਮੈਂਟ ਇਲੈਕਸ਼ਨ 2024 ਦੇ ਨਹੀਂ ਆਉਂਦੇ, ਤੁਹਾਨੂੰ ਇਹ ਗੱਲ ਕਿੱਥੇ ਜਾ ਕੇ ਐਂਡ ਹੁੰਦੀ ਨਜ਼ਰ ਆਉਂਦੀ ਹੈ? ਨਹੀਂ, ਮੈਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਪਾਸੋਂ ਆਸ਼ਾਵਾਦੀ ਉਮੀਦ ਰੱਖਦਾ ਮੈਂ ਵੀ ਕਿਸੇ ਨਾ ਕਿਸੇ ਬੰਨਿਓਂ ਗੱਲ ਸ਼ੁਰੂ ਹੋਏਗੀ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਹੁਣ ਮਹਾਂਪੰਚਾਇਤਾਂ ਜਿਹੜੀਆਂ ਨੇ ਇਹ ਮੱਧ ਪ੍ਰਦੇਸ਼ ਵੱਲ ਗਾਂ ਸਾਊਦਰਨ ਸਟੇਟਾਂ ਵੱਲ ਨੂੰ ਵੀ ਤੁਰੀਆਂ ਜਾਂਦੀਆਂ ਨੇ, ਇਹ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ, ਔਰ ਕੁਛ ਸਮਾਂ ਲੱਗਦਾ ਮੈਨੂੰ ਕਿ ਸਰਕਾਰ ਨੂੰ, ਕਿਉਂਕਿ ਅੱਗੇ ਅਸੈਂਬਲੀ ਦੇ ਇਲੈਕਸ਼ਨ ਆ ਰਹੇ ਆ, ਯੂਪੀ ਵਿੱਚ ਆ ਰਿਹਾ, ਪੰਜਾਬ 'ਚ ਆ ਰਿਹਾ ਹੈ ਜੀ ਜੀ, ਔਰ ਉਸ ਤੋਂ ਬਾਅਦ ਸਾਲਾਂ ਬਾਅਦ ਫਿਰ ਇਸ ਸੈਂਟਰ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਇਹਨਾਂ ਨੇ ਫਿਰ ਜਨਤਾ ਦੀ ਕਚਹਿਰੀ 'ਚ ਜਾਣਾ ਵਾ, ਔਰ ਡਾਇਲੈਕਟ ਤੋਂ ਬਿਨਾਂ, ਗੱਲਬਾਤ ਤੋਂ ਬਿਨਾਂ ਕੋਈ ਮੁੱਦਾ ਹੱਲ ਨਹੀਂ ਹੋ ਸਕਦਾ, ਔਰ ਆਪਾਂ ਉਮੀਦ ਕਰਦੇ ਹਾਂ, ਮੈਂ ਉਮੀਦ ਰੱਖਦਾ ਵੀ ਗੱਲਬਾਤ ਸ਼ੁਰੂ ਹੋਏਗੀ। ਪਨੂ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ। ਇਹ ਸਨ ਡਾਕਟਰ ਚਰਨਜੀਤ ਸਿੰਘ ਜੀ ਪੰਨੂ, ਜਿਹੜੇ ਆਪਣੇ ਨਾਲ ਵਿਚਾਰ ਪ੍ਰਗਟਾਉਂਦੇ ਰਹਿੰਦੇ ਆ ਅੱਜ ਦਿਨ ਪ੍ਰੋਗਰਾਮ 'ਚ, ਅਸੀਂ ਧੰਨਵਾਦੀ ਹਾਂ ਇਹਨਾਂ ਦੇ। ਦਰਸ਼ਕੋ, ਆਪਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਮਿਲਦੇ ਹਾਂ, ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ, ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਹੈ, ਤੁਹਾਡਾ ਗੁਰਲਾਲ ਹਾਜ਼ਰ ਹੁੰਦਾ ਹੈ ਪੱਖ ਦੇ ਮੁੱਦੇ ਲੈ ਕੇ ਟਿਊਜ਼ਡੇ, ਵੈਨਸਡੇ, ਥਰਸਡੇ ਸ਼ਾਮ ਨੂੰ 9 ਵਜੇ ਪੈਸੀਫਿਕ ਟਾਈਮ ਸਾਡੇ ਕੈਲੀਫੋਰਨੀਆ ਸਟੂਡੀਓ ਤੋਂ। ਦਰਸ਼ਕੋ, ਆਪਣੇ ਨਾਲ ਕਾਲਰ ਜੁੜ ਗਏ ਨੇ ਜਿਹੜੀ ਆਪਾਂ ਗੱਲ ਕਰ ਰਹੇ ਸੀ, ਬਾਜਵਾ ਸਾਹਿਬ, ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ ਇਸ ਪ੍ਰੋਗਰਾਮ 'ਚ। ਐਕਚੁਲੀ ਕਾਲਰ ਸਾਡੇ ਨਾਲ 2-3 ਜੁੜ ਗਏ ਨੇ, ਉਹਨਾਂ ਦੇ ਵਿਚਾਰ ਲੈ ਲਈਏ ਪਹਿਲਾਂ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ, ਤੁਸੀਂ ਔਨ ਏਅਰ ਹੋ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਨੂ ਸਾਹਿਬ ਜੀ। ਮੈਂ ਗੁਰਪਨਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਾਜਵਾ ਸਾਹਿਬ, ਤੁਸੀਂ ਕੁਐਸਚਨ ਤਾਂ ਸੁਣ ਹੀ ਲਏ ਹੋਣੇ ਆ, ਮੈਂ ਰਿਪੀਟ ਫਿਰ ਕਰ ਦਿੰਦਾ ਕਿ ਜਿਹੜਾ ਕ੍ਰਿਸ਼ੀ ਮੰਤਰੀ ਵੱਲੋਂ ਭੀੜ ਸ਼ਬਦ ਵਰਤਿਆ ਗਿਆ, ਬਹੁਤ ਗੁੱਸਾ ਅਤੇ ਨਿਰਾਸ਼ਾ ਵੀ ਪਾਈ ਗਈ ਹੈ। ਦੂਸਰਾ, ਖੜੀ ਫਸਲ ਨੂੰ ਅੱਗ ਲਾ ਦਿੱਤੀ ਗਈ ਰਕੇਸ਼ ਟਿਕੈਤ 'ਤੇ, ਹਾਲਾਂਕਿ ਉਹਨਾਂ ਦਾ ਉਸ ਵੇਲੇ ਉਹ ਕਹਿਣ ਦਾ ਕੋਈ ਮਤਲਬ ਨਹੀਂ ਸੀ, ਉਹਨਾਂ ਨੂੰ ਸਟੇਟਮੈਂਟ ਦੁਆਰਾ ਜਾਰੀ ਕਰਨੀ ਪਈ ਕਿ ਤੁਸੀਂ ਕੋਈ ਵੀ ਜਿਹੜੀ ਇੱਦਾਂ ਦਾ ਕੰਮ ਹਾਲੇ ਨਾ ਕਰੋ, ਕਿਉਂਕਿ ਆਪਾਂ ਹਾਲੇ ਉਸ ਸਿਚੁਏਸ਼ਨ 'ਚ ਨਹੀਂ ਆਏ ਹਾਂ। ਅਤੇ ਤੀਸਰਾ ਜਿਹੜਾ ਹੈਗਾ ਕਿ ਆ ਜਿਹੜੇ ਕਿਸਾਨ, ਬਹੁਤ ਸੋਹਣਾ ਪ੍ਰੋਗਰਾਮ, ਸ਼ਾਂਤਮਈ ਤਰੀਕੇ ਨਾਲ ਕਦੇ ਪਗੜੀ ਸੰਭਾਲ ਜੱਟਾ ਦਿਹਾੜਾ ਮਨਾ ਰਹੇ ਨੇ, ਕਦੇ ਉਹ ਵੈਬੀਨਾਰ ਕਰ ਰਹੇ ਨੇ, ਅਤੇ ਯੁਵਾ ਸ਼ਕਤੀ ਜਿਹੜੀ ਦਿਵਸ, ਯੁਵਾ ਕਿਸਾਨ ਦਿਵਸ ਮਨਾ ਰਹੇ ਨੇ, ਕੀ ਇਹ ਚੀਜ਼ਾਂ ਕਿਤੇ ਨਾ ਕਿਤੇ ਸਰਕਾਰ ਨੂੰ ਲਿਆਉਣਗੀਆਂ ਟੇਬਲ ਟਾਕ ਲਈ? ਹਾਂਜੀ, ਜ਼ਰੂਰ ਜ਼ਰੂਰ ਲਿਆਉਣਗੀਆਂ, ਹਰ ਚੀਜ਼ ਦਾ ਫਾਇਦਾ ਹੈ। ਬਾਕੀ ਆਪਾਂ ਇਹਨੂੰ ਗੱਲ ਨੂੰ ਖੋਲਣਾ ਵਿਸਤਾਰ ਨਾਲ ਕਰਦੇ ਹਾਂ ਗੱਲ ਨੂੰ। ਜੀ ਜੀ ਜੀ, ਜ਼ਰੂਰ ਹੋਏਗਾ, ਮੇਰਾ ਤਾਂ ਪੱਕਾ ਯਕੀਨ ਹੈ ਜੀ, ਪੀਸਫੁਲ ਹੈ, ਸ਼ਾਂਤਮਈ ਹੈ, ਲੋਕਾਂ ਦੀ ਲੋੜ ਹੈ, ਇਹ ਠੀਕ ਹੋਏਗੀ, ਗੌਰਮੈਂਟ ਨੂੰ ਮੰਨਣਾ ਪਏਗਾ। ਜੀ ਜੀ, ਤੋ ਇਸ ਤਰ੍ਹਾਂ ਜੀ, ਅੱਜ ਦੇ ਦਿਨ ਮੈਂ ਇਸ ਕਿਸਾਨ ਅੰਦੋਲਨ ਦੇ ਨਾਲ ਕਿਸੇ ਕਵੀ ਦੀਆਂ ਟੁਕਦੀਆਂ ਕੁਛ ਲੈਣਾ ਪਹਿਲਾਂ ਮੈਂ ਕਹਿਣੀਆਂ ਚਾਹੂੰਗਾ। ਜੀ ਜੀ ਜੀ, ਪਲੀਜ਼ ਪ੍ਰੋਗਰਾਮ ਸ਼ੁਰੂ। ਹਾਂਜੀ, ਉਹ ਇਸ ਤਰ੍ਹਾਂ ਜੀ, ਤੂੰ ਕਿੰਜ ਆਲਣਾ ਸਾਂਭੇਗਾ ਜਦ ਬਿਰਛ ਉਹਨਾਂ ਕਟਵਾ ਦੇਣਾ, ਤੂੰ ਮਰਦਾ ਚੰਦ ਸਿਆੜਾਂ ਲਈ
ਉਹਨਾਂ ਪੂਰਾ ਦੇਸ਼ ਵਕਾ ਦੇਣਾ, ਘਰ ਘਾਟ ਖੇਤ ਖਲਵਾੜ ਤੇਰੇ, ਸਭ ਵਿੱਚ ਬਾਜ਼ਾਰ ਖੜਾ ਦਿੱਤੇ, ਤੂੰ ਸਾਂਭੀ ਜਾ ਦਸਤਾਰਾਂ ਨੂੰ ਉਹਨਾਂ ਸਿਰ ਬੋਲੀ ਤੇ ਲਾ ਦਿੱਤੇ। ਜੀ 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 ਜੜ ਧਰਮ ਇਮਾਨ ਦੀ ਪੁੱਟ ਸੁੱਟਣੀ, ਨਫ਼ਰਤ ਦੇ ਮਲੇ, ਇਹ ਹੁੰਦੀਆਂ ਬੇਰਾਂ ਵਾਲੀਆਂ ਝਾੜੀਆਂ ਜਿਨ੍ਹਾਂ ਚ ਕੰਡੇ ਹੁੰਦੇ, ਨਫ਼ਰਤ ਦੇ ਮਲੇ ਉਗਾ ਦੇਣੇ, ਤੂੰ ਸਾਂਭ ਤੇਗ ਤਰਸ਼ੂਲ ਉਹਨਾਂ ਤੇਰੇ ਹੱਥੀ ਗਹਿਣੇ ਪਾ ਦੇਣੇ। ਲਾਸਟ ਵਨ ਹੈ ਜੀ, ਜਲ ਪੌਣ ਅਗਨ ਜੋ ਤੇਰੇ ਨੇ, ਕੱਲ ਉਹ ਵੀ ਤੇਰੇ ਨਹੀਂ ਰਹਿਣੇ, ਫਿਰ ਮਿੱਟੀ ਹੈ ਜੋ ਮਾਂ ਤੇਰੀ, ਜਾਂ ਬਹਿ ਹੋਊ ਜਾਂ ਫਿਰ ਪਊ ਗਹਿਣੇ, ਚੁੱਪ ਤੋੜ ਦੇ ਇਸ ਚੁੱਪ ਨੇ ਤੇਰਾ, ਹਰ ਸੁਪਨਾ ਕਤਲ ਕਰਾ ਦੇਣਾ, ਤੂੰ ਕੇਂਜਾਲਣਾ ਸਾਂਭੇਗਾ। ਸੋ ਜੀ ਇਹਨਾਂ ਲਾਈਨਾਂ ਦਾ ਭਾਵ ਤਾਂ ਇਹੀ ਹੈ ਜੀ, ਬਈ ਇਹ ਤੁਹਾਡਾ ਘਰ ਵੀ, ਤੁਹਾਡਾ ਖੇਤ ਵੀ, ਤੁਹਾਡਾ ਕੰਮ ਵੀ, ਤੁਹਾਡਾ ਪਾਣੀ, ਤੁਹਾਡੀ ਜ਼ਮੀਨ, ਤੁਹਾਡੀ ਸਭ ਸਭ ਕੁਛ ਇਹ ਲਾਈਨ ਤੇ ਲੱਗਿਆ ਹੈ। ਜਾਣੀ ਇਹ ਬਿੱਲ ਅੰਦੋਲਨ ਤਾਂ ਇੰਨਾ ਵੱਡਾ ਹੈ ਜੀ ਕਿ ਲੋਕ ਇਹਨੂੰ ਭਲੀ ਭਾਂਤੀ ਸਮਝ ਚੁੱਕੇ ਹੈ। ਜੀ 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 ਬਾਕੀ ਹੁਣ ਇੱਥੇ ਉਹਨੇ ਵੀ ਜਿਹੜੀ ਅੱਜ ਤੋਮਰ ਸਾਹਿਬ ਨੇ ਗੱਲ ਕੀਤੀ ਹੈ ਭੀੜ ਵਾਲੀ, ਜੀ ਜੀ ਦੇਖੋ ਗੱਲ ਹੈ, ਉਹਨਾਂ ਨੇ ਦੋ ਗੱਲਾਂ ਕਹੀਆਂ, ਇੱਕ ਤਾਂ ਜੀ ਇਹ ਭੀੜ ਹੈ ਇਹਦੇ ਨਾਲ ਕਦੀ ਭੀੜਾਂ ਵੀ ਬਿੱਲ ਵਾਪਸ ਕਰਾ ਦਿੰਦੀਆਂ, ਗੌਰਮੈਂਟ ਦੇ ਕੀਤੇ ਫੈਸਲੇ ਕਿਤੇ ਇਹ ਬਦਲੇ ਜਾਂਦੇ ਆ ਭੀੜਾਂ ਨਾਲ। ਨੰਬਰ ਦੋ ਉਹਨਾਂ ਨੇ ਅੱਜ ਇੱਕ ਹੋਰ ਬੜਾ ਕਿਹਾ ਮੈਨੂੰ, ਉਹਦੇ ਨਾਲ ਮੈਨੂੰ ਇੱਥੋਂ ਜ਼ਿਆਦਾ ਦੁੱਖ ਹੋਇਆ, ਉਹ ਇਹ ਵੀ ਸਾਨੂੰ ਕਿਸਾਨ ਦੱਸਣ ਇਹਨਾਂ ਬਿੱਲਾਂ ਦੇ ਵਿੱਚ ਕਿਸਾਨਾਂ ਦੇ ਉਲਟ ਕੀ ਹੈ। ਰਾਈਟ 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 ਜੀ, ਮੈਂ ਵੀ ਸੁਣਿਆ। ਹਾਂਜੀ ਹਾਂਜੀ ਹਾਂਜੀ, ਇਹ ਹੁਣ ਜਿਹੜੀਆਂ ਦੋਨੇ ਚੀਜ਼ਾਂ ਹੈ, ਪਹਿਲਾਂ ਤਾਂ ਜਿਹੜੀ ਭੀੜ ਨੂੰ ਕਹਿਣਾ, ਹਾਂਜੀ ਉਹ ਵੀ ਜਿਵੇਂ ਪੰਨੂ ਸਾਹਿਬ ਨੇ ਪਹਿਲਾਂ ਕਿਹਾ ਸੀ, ਦੇਸ਼ ਦੇ ਵੋਟਰ ਹੈ, ਹਾਂਜੀ, ਔਰ ਭਾਰੀ ਸੰਖਿਆ ਦੇ ਵੋਟਰ ਹੈ ਜੀ ਜੀ, ਜਿਨ੍ਹਾਂ ਦੀ ਕੋਈ ਲੰਮੀ ਚੌੜੀ ਡਿਮਾਂਡ ਨਹੀਂ ਗੀ, ਇਹ ਵਿਚਾਰੇ ਮਿਹਨਤ ਕਰਕੇ ਆਪਣੀ ਰੋਟੀ ਖਾਂਦੇ ਆ ਜੀ, ਔਰ ਇਹ ਵੋਟਰ ਹੈ, ਗੌਰਮੈਂਟ ਐਕਚੁਅਲੀ ਬਣਾਉਣ ਵਾਲਾ ਇਹੀ ਇਹ ਵਰਗ ਹੈ ਲੋਕਾਂ ਦਾ, ਇਹ ਜਿਹੜੇ ਵਿਚਾਰੇ ਥੱਲੇ ਰਹਿੰਦੇ ਆ ਜੀ, ਔਰ ਹਰ ਅਮੀਰ ਦੀ ਪੈਸਾ ਬਣਾਉਣ ਦੀ ਫੈਕਟਰੀ ਦਾ ਪਹੀਆ ਗੇੜਨ ਵਾਸਤੇ, ਖੇਤ ਵਿੱਚ ਕੰਮ ਕਰਨ ਵਾਸਤੇ, ਟੋਕਰੀਆਂ ਚੁੱਕਣ ਵਾਸਤੇ, ਬਾਕੀ ਸੜਕਾਂ ਤੇ ਕੰਮ ਕਰ, ਇਹੀ ਲੋਕ ਹੈ ਜਿਹੜੇ ਅੱਜ ਬੈਠੇ ਭੀੜ ਨੇਗੀ ਜੀ ਜੀ। ਇਹ ਕੋਈ ਅਜੇ ਮੈਨੂੰ ਇੱਕ ਹੋਰ ਬੜਾ ਦੁੱਖ, ਇਹ ਕੋਈ ਤਮਾਸ਼ਾ ਦੇਖ ਰਹੇ ਉੱਥੇ, ਇਹ ਕੋਈ ਡਰਾਮਾ ਦੇਖ ਰਹੇ, ਹਾਂਜੀ ਇਹ ਕੋਈ ਰਾਮਲੀਲਾ ਦੇਖ ਰਹੇ ਉੱਥੇ, ਹਾਂਜੀ ਹਾਂਜੀ, ਇਹ ਕਿਸੇ ਕਾਂਸਰਟ ਚ ਮੌਜ ਮੇਲਾ ਕਰ ਰਹੇ ਹੈ, ਤੇ ਵਿਚਾਰੇ ਠੰਡ ਚ ਬੈਠੇ ਹੈ ਜੀ, ਆਪਣੀਆਂ ਡਿਮਾਂਡ, ਅਰ ਡਿਮਾਂਡ ਵੀ ਕੀ, ਮਜਬੂਰੀ ਮਜਬੂਰੀ, ਮੈਂ ਇਹਨੂੰ ਮਜਬੂਰੀ ਕਹਿਣਾ ਜੀ ਜੀ, ਕਿਹੜੇ ਬੰਦੇ ਦਾ ਜੀ ਕਰਦਾ ਆਪਣੇ ਪਨਾਲ ਸਾਹਿਬ ਬਾਹਰ ਜਾ ਕੇ ਇੰਨੇ ਕੋਰੇ ਚ ਬੈਠਣਾ, 250 ਮਰ ਗਏ ਹੈ, ਕਿਸੇ ਨੇ ਅੱਜ ਤੱਕ ਉਹਨਾਂ ਦਾ ਇੱਕ ਵਾਰੀ ਵੀ ਨਹੀਂ ਕਿਹਾ। ਮੈਂ ਤੁਹਾਨੂੰ ਪੋਜ਼ਿਟਿਵ ਨੋਟ ਤੇ ਦੱਸਦਾ ਕਿ ਕੈਨੇਡਾ ਦੀ ਜਿਹੜੀ ਪਾਰਲੀਮੈਂਟ ਹੈ ਉੱਥੇ ਉਹਨਾਂ ਵਾਸਤੇ ਅੱਜ ਮੌਨ ਰੱਖਿਆ ਗਿਆ ਜੀ। ਹਾਂਜੀ ਹਾਂ, ਬਹੁਤ ਅੱਛੀ ਗੱਲ ਹੈ, ਕਿਉਂਕਿ ਇਹ ਲੋਕ ਇਨਸਾਨੀਅਤ ਦਾ ਦਰਦ ਸਮਝਦੇ ਆ ਵੈਸਟਰਨ ਵਰਲਡ ਦੇ ਜੀ ਜੀ ਜੀ। ਅੱਛਾ ਹੁਣ ਅੱਗੋਂ ਚੱਲਦੇ ਆ, ਉਹ ਜਿਹੜੀ ਦੂਜੀ ਗੱਲ ਵੀ ਸਾਨੂੰ ਜੀ ਦੱਸੋ ਇਹਦੇ ਵਿੱਚ ਐਂਟੀ ਕੀ ਹੈ, 12 ਮੀਟਿੰਗਾਂ ਆਹਮਣੇ ਸਾਹਮਣੇ ਹੋਈਆਂ, ਕਿਸਾਨ ਪੜ੍ਹੇ ਲਿਖੇ ਆਗੂ ਹੈ, ਇਹਨਾਂ ਵਿੱਚ ਐਗਰੀਕਲਚਰ ਸਾਇੰਟਿਸਟ ਵੀ ਹੈਗੇ ਆ, ਇਹਨਾਂ ਚ ਇਕਾਨਮਿਸਟ ਲੋਕ ਵੀ ਹੈਗੇ ਆ, ਆਹਮਣੇ ਸਾਹਮਣੇ ਬਹਿ ਕੇ ਇੰਨੀ ਵਾਰੀ ਦੱਸ ਦੇਣਾ, ਤੇ ਹਾਲੇ ਤੋਮਰ ਸਾਹਿਬ ਜੋ ਇੱਕ ਖੁਦ ਕਿਸਾਨ ਹੋਣ ਦੇ ਨਾਤੇ, ਮੇਰਾ ਤਾਂ ਉਹਨਾਂ ਨੂੰ ਇੱਕ ਬੇਨਤੀ ਹੈ ਵੀ ਅਗਰ ਉਹ ਕਿਸਾਨ ਹੈ ਉਹ ਇਸ ਪਾਸੇ ਆ ਕੇ ਵਿੱਚ ਬਹਿ ਕੇ ਸੋਚਣ ਵੀ ਜੇ ਉਹਨਾਂ ਦੇ 150 ਕਿੱਲੇ ਜ਼ਮੀਨ ਹੈ, ਅਗਰ ਉਹਨਾਂ ਦੀ ਫਸਲ ਨਾ ਵਿਕੇ, ਦਾਣੇ ਨਾ ਚੁੱਕੇ ਜਾਣ, ਯੂਪੀ ਦੇ ਵਿੱਚ 15,000 ਕਰੋੜ ਗੰਨੇ ਦਾ ਰੁਕਿਆ ਪਿਆ, ਤੋਮਰ ਸਾਹਿਬ ਐਕਚੁਅਲੀ ਦੱਸੋ ਬਹਿ ਕੇ, ਮਿਨਿਸਟਰ ਤੁਸੀਂ ਜੇ ਬੜੇ ਚੰਗੀ ਗੱਲ ਹੈ, ਪਰ ਇੱਕ ਕਿਸਾਨ ਬਣ ਕੇ 5 ਮਿੰਟ ਵਾਸਤੇ ਸੋਚ ਕੇ ਇਹ ਗੱਲ ਦੱਸੋ। ਸੋ ਇਹ ਤਾਂ ਇੱਕ ਟੀਚਰ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ, ਇੱਕ ਲਚਾਰ ਜਮਾਤ ਦੀ ਜਿਹੜੀ ਦੁੱਖ ਦੀ ਰੱਗ ਆ ਉਹਦੇ ਤੇ ਹੱਥ ਰੱਖਣ ਵਾਲੀ ਗੱਲ ਹੈ, ਛੇੜਨ ਵਾਲੀ ਗੱਲ ਹੈ। ਹਾਂਜੀ ਹਾਂਜੀ। ਅੱਛਾ ਬਾਕੀ ਅੱਗੋਂ ਆਉਂਦੇ ਗੱਲ ਵੀ ਇਹਦਾ ਅਸਰ ਕੀ ਹੋਊਗਾ, ਹਾਂਜੀ ਇਹਨੂੰ ਮੈਂ ਸੋਚਦਾ, ਜਿਵੇਂ ਅੰਦੋਲਨ ਚੱਲਿਆ ਸੀ ਆਪਾਂ ਨੂੰ ਥੋੜਾ ਪਿੱਛੇ ਜਾਣਾ ਪਊਗਾ 5-7 ਗੱਲਾਂ ਜੀ, ਜਿਵੇਂ ਪਹਿਲਾਂ ਕਿਹਾ ਇਹ ਸਿੱਖਾਂ ਦਾ ਅੰਦੋਲਨ ਹੈ, ਨਹੀਂ ਚੱਲਿਆ, ਫਿਰ ਕਿਹਾ ਜੀ ਖਾਲਿਸਤਾਨੀ ਅੰਦੋਲਨ ਹੈ, ਨਹੀਂ ਚੱਲਿਆ, ਫਿਰ ਕਿਹਾ ਹੈ ਅੱਤਵਾਦੀ ਅੰਦੋਲਨ ਹੈ, ਨਹੀਂ ਚੱਲਿਆ। ਲੋਕ ਕਹਿਣ ਲੱਗ ਗਏ ਵੀ ਜੇ ਸਿੱਖ ਕਿਸਾਨ, ਪੰਜਾਬ ਦਾ ਕਿਸਾਨ ਇਹ ਅੱਤਵਾਦੀ ਖਾਲਿਸਤਾਨੀ ਆ, ਤੇ ਅਸੀਂ ਵੀ ਉਹਨਾਂ ਨਾਲ, ਉੱਥੋਂ ਨੀ ਹੋਏ।
ਲਾਲ ਕਿਲਾ ਨਹੀਂ ਵਿਕਿਆ, ਲਾਲ ਕਿਲਾ ਵਾਲਾ ਕੰਮ ਨਹੀਂ ਚੱਲਿਆ, ਜੀ ਲੋਕ ਹੋਰ ਨਾਲ ਜੁੜਦੇ ਗਏ। ਜੀ ਉਹ ਲਾਲ ਕਿਲੇ ਦੀ ਸਗੋਂ ਗਵਰਨਮੈਂਟ ਨੇ ਕਿਸਾਨਾਂ ਦੀ ਗੱਲ ਸਾਰੇ ਹਿੰਦੁਸਤਾਨ ਦੇ ਕੋਨੇ ਕੋਨੇ ਦੁਨੀਆਂ ਚ ਪਹੁੰਚਾਤੀ, ਉਹਨਾਂ ਨੂੰ ਫ੍ਰੀ ਪੀ ਆਰ ਉਹਨਾਂ ਦੀ ਕਰਤੀ, ਉਹ ਨਹੀਂ ਚੱਲੀ। ਉਦੋਂ ਬਾਅਦ ਯੰਗ ਬੱਚੇ ਫੜ ਲਏ, ਫਾਲਸ ਇੰਪਲੀਕੇਸ਼ਨ ਕੇਸ ਬਣਾਤੇ, ਉਹ ਨਹੀਂ ਚੱਲਿਆ। ਉਹਦੇ ਨਾਲ ਗਲੋਬਲ ਰਿਐਕਸ਼ਨ ਹੋਈ। ਸੋ ਇਸ ਕਰਕੇ ਜਿਹੜੀ ਕਰਾਊਡ ਵਾਲੀ ਗੱਲ ਹੈ ਇਹ ਵੀ ਨਹੀਂ ਚੱਲਣੀ। ਇਹਦੇ ਨਾਲ ਹੋਰ ਲੋਕ ਜਿਹੜੇ ਆ ਉਹ ਭਾਵੁਕ ਹੋ ਕੇ ਇਹਨਾਂ ਦੇ ਨਾਲ ਜੁੜ ਜਾਣਗੇ ਵੀ ਇਹਨਾਂ ਨੂੰ ਮਜ਼ਾਕ ਕਰ ਰਹੇ, ਟਿੱਚਰਾਂ ਕਰ ਰਹੇ। ਜੀ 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 ਬਾਕੀ ਹੁਣ ਤੁਸੀਂ ਅਗਲਾ ਸਵਾਲ ਕਿਹਾ ਤਕੈਦ ਸਾਹਿਬ ਵਾਲਾ। ਹਾਂਜੀ ਬਾਜਵਾ ਸਾਹਿਬ, ਆਪਾਂ ਨੂੰ ਇੱਕ ਛੋਟ ਬਾਜੂ ਜੀ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈਣਾ, ਤੁਸੀਂ ਹੋਲਡ 'ਤੇ ਰਹੋ। ਦਰਸ਼ਕੋ ਆਪਾਂ ਰੁਕਦੇ ਇੱਕ ਛੋਟੀ ਜਿਹੀ ਬ੍ਰੇਕ ਲਈ, ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਅਰ ਪ੍ਰੋਗਰਾਮ ਓਪਨ ਪਲੈਟਫਾਰਮ, ਮੈਂ ਤੁਹਾਡਾ ਗੁਰਲਾਲ ਹਾਜ਼ਰ ਹੁੰਦਾ ਟਿਊਜ਼ਡੇ ਵੈਨਸਡੇ ਥਰਸਡੇ ਸ਼ਾਮ ਨੂੰ 9 ਵਜੇ ਪੈਸੀਫਿਕ ਟਾਈਮ ਕੈਲੀਫੋਰਨੀਆ ਸਟੂਡੀਓ ਤੋਂ। ਦਰਸ਼ਕੋ ਆਪਣੇ ਨਾਲ ਬਾਜਵਾ ਸਾਹਿਬ ਜੁੜੇ ਹੋਏ ਨੇ, ਉਹਨਾਂ ਦੇ ਵਿਚਾਰ ਲੈ ਕੇ ਕੰਟੀਨਿਊ ਰੱਖਾਂਗੇ ਪ੍ਰੋਗਰਾਮ। ਹਾਂਜੀ ਬਾਜਵਾ ਸਾਹਿਬ ਕੰਟੀਨਿਊ ਕਰੋ ਜੀ, ਉਸ ਤੋਂ ਬਾਅਦ ਜਿਹੜਾ ਟਿਕੈਤ ਸਾਹਿਬ ਦਾ ਜਿਹੜੀ ਤੁਸੀਂ ਗੱਲ ਕਰ ਰਹੇ ਹਾਂ। ਹਾਂਜੀ ਟਿਕੈਤ ਸਾਹਿਬ ਵਾਲੀ ਜਿਹੜੀ ਤੁਸੀਂ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਕੁਛ ਚਿਰ ਪਹਿਲਾਂ ਜੀ, ਵੀ ਦੇਖੋ ਕਿਸਾਨ ਭਾਈਓ ਇਹ ਆਪਣਾ ਕੰਮ ਲੰਮਾ ਹੈ। ਹਾਂਜੀ ਇਹ ਵੀ ਟਾਈਮ ਆ ਸਕਦਾ ਵੀ ਸਾਨੂੰ ਕਿਸੇ ਦਿਨ ਇਹ ਗੱਲਾਂ ਮਨਾਉਣ ਵਾਸਤੇ ਸਾਨੂੰ ਖੜੀਆਂ ਫਸਲਾਂ ਨੂੰ ਅੱਗ ਲਾਉਣੀ ਪਵੇ ਜਾਂ ਫੂਡ ਨਾ ਅਗਾਉਣਾ ਪਵੇ। ਸੋ ਜਿਹੜਾ ਉਹਨਾਂ ਦਾ ਕਹਿਣ ਦਾ ਭਾਵ ਸੀਗਾ ਉਹ ਇਹ ਸੀ ਵੀ ਵੀ ਆਰ ਇਨ ਫਾਰ ਏ ਲੌਂਗ ਹਾਲ, ਵੀ ਇਹ ਇੱਕ ਲੰਮੀ ਲੜਾਈ ਹੈ ਜੀ ਜੀ। ਇਹਦੇ ਵਾਸਤੇ ਉਹ ਆਪਣੀਆਂ ਕਿਸਾਨਾਂ ਨੂੰ ਇੱਕ ਉਹ ਤਿਆਰ ਕਰਦੇ ਸੀ, ਉਹ ਇੱਕ ਤਰ੍ਹਾਂ ਦਾ ਇੱਕ ਮੋਰਲੀ ਸਟਰੋਂਗ ਕਰਨ ਵਾਲਾ ਮੈਸੇਜ ਸੀਗਾ, ਪਰ ਉਹਦਾ ਐਕਚੁਅਲੀ ਮਤਲਬ ਨਹੀਂ ਗਾ ਜਿਹੜਾ ਜਿਵੇਂ ਕੁਛ ਕਿਸਾਨ ਵੀਰਾਂ ਨੇ ਕੱਢ ਲਿਆ, ਉਹਨਾਂ ਨੇ ਕੁਛ ਜ਼ਮੀਨ ਵਾਹ ਦਿੱਤੀ, ਟਰੈਕਟਰ ਵਾਹ ਦਿੱਤਾ ਤੇ ਬਾਕੀ ਆ ਵੀ ਕਿਸੇ ਨੇ ਫਸਲ ਨੂੰ ਅੱਗ ਲਾ ਦਿੱਤੀ। ਸੋ ਇਹਦਾ ਇਹ ਨਹੀਂ ਗਾ ਭਾਵ, ਔਰ ਉਹਨਾਂ ਨੇ ਦੁਬਾਰਾ ਇਹਨੂੰ ਠੀਕ ਵੀ ਕਹਿ ਕੇ ਕੀਤਾ। ਸੋ ਇਸ ਕਰਕੇ ਕਿਸਾਨਾਂ ਨੂੰ ਬੇਨਤੀ ਹੈ ਜੇ ਕੋਈ ਮੇਰੀ ਆਵਾਜ਼ ਵੀ ਸੁਣਦਾ ਹੋਵੇ ਭਾਈ ਇਹਨੂੰ ਆਪਣਾ ਇਹ ਭੋਜਨ ਹੈ ਅੰਨ ਹੈ ਇਹਨੂੰ ਅਸੀਂ ਖਾਣ ਤੋਂ ਪਹਿਲਾਂ ਇਹਦੀ ਅਰਦਾਸ ਕਰਦੇ ਹਾਂ, ਰੱਬ ਦਾ ਨਾਂ ਲੈਂਦੇ ਹਾਂ। ਸੋ ਇਹਨੂੰ ਅਸੀਂ ਸਾੜਨਾ ਨਹੀਂ ਹੈ, ਇਹਦਾ ਮਤਲਬ ਇਹ ਹੈ ਵੀ ਆਪਾਂ ਨੂੰ ਤਿਆਰ ਰਹਿਣਾ, ਤਿਆਰ ਰਹਿਣਾ, ਲੰਮਾ ਚਿਰ ਵੀ ਇਹ ਕੰਮ ਲੱਗ ਸਕਦਾ। ਹਾਂਜੀ ਉਹਨਾਂ ਤੋਂ ਬਾਅਦ ਰਾਕੇਸ਼ ਟਿਕੈਤ ਜੀ ਦੀ ਜਿਹੜੀ ਇੱਕ ਦੋ ਸਟੇਟਮੈਂਟਾਂ ਆਈਆਂ ਕਿ ਮੇਰਾ ਉਹ ਮਤਲਬ ਨਹੀਂ ਸੀਗਾ, ਆਪਾਂ ਉਸ ਸਿਚੁਏਸ਼ਨ 'ਚ ਹਲੇ ਨਹੀਂ ਪਹੁੰਚੇ, ਅਤੇ ਦੂਸਰਾ ਅੱਜ ਰਾਕੇਸ਼ ਟਿਕੈਤ ਜੀ ਦੀ ਇੱਕ ਹੋਰ ਸਟੇਟਮੈਂਟ ਆ ਗਈ ਹੈ, ਜਿਹੜਾ ਕ੍ਰਿਸ਼ੀ ਮੰਤਰੀ ਸ਼੍ਰੀਮਾਨ ਨਰਿੰਦਰ ਸਿੰਘ ਤੋਮਰ ਵੱਲੋਂ ਕਹੀ ਗਏ ਨਾ ਭੀੜ, ਉਹਨਾਂ ਨੇ ਕਿਹਾ ਇਸੇ ਭੀੜ ਨੂੰ ਤੁਸੀਂ ਤਰਸਣਾ ਆ ਹੋਰ 2-3 ਸਾਲਾਂ ਤਾਈਂ, ਅਤੇ ਯੂਪੀ 'ਚ ਤਾਂ ਅਗਲੇ ਸਾਲ ਹੀ ਇਲੈਕਸ਼ਨ ਨੇ, ਆਹੀ ਭੀੜ ਤੁਹਾਨੂੰ ਇਹਨਾਂ ਕੁਰਸੀਆਂ 'ਤੇ ਬਿਠਾਉਂਦੀ। ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਉਹਨੂੰ ਜਵਾਬ ਦਿੱਤਾ ਔਰ ਬੜੀ ਸ਼ਾਂਤਮਈ ਤਰੀਕੇ ਨਾਲ ਦਿੱਤਾ ਉਹਨਾਂ ਨੇ। ਵੈਸੇ ਵੀ ਜੀ ਕੰਟਰੀ ਦਾ ਵੋਟਰਸ ਹੈ ਔਰ ਵੋਟਰ ਡੈਮੋਕਰੇਸੀ ਦੀ ਜਾਨ ਹੈ, ਇਹ ਤਾਂ ਤੁਹਾਡੀ ਗੱਲ ਠੀਕ ਹੈ, ਟਿਕੈਤ ਸਾਹਿਬ ਦੀ ਵੀ ਗੱਲ ਠੀਕ ਹੈ। ਹਾਂਜੀ ਹਾਂਜੀ ਡਾਕਟਰ ਸਾਹਿਬ, ਮੈਂ ਇੱਕ ਅਖੀਰੀ ਕੁਐਸਚਨ ਹੈ ਜਿਹੜਾ ਕਈ ਲੋਕਾਂ 'ਚ ਬਹਿ ਕੇ ਆਪਾਂ ਵਿਚਾਰਦੇ ਹਾਂ, ਕੋਈ ਖਦਸ਼ਾ ਆ ਤੁਸੀਂ ਉਹਨੂੰ ਕਲੀਅਰ ਕਰ ਸਕਦੇ ਹਾਂ ਕਿ ਸ਼ਾਇਦ ਸਰਕਾਰ ਨੂੰ ਸਾਡੀ ਸ਼ਾਖ ਵੱਜ ਜਾਵੇ ਜਾਂ ਕੋਈ ਉਹਨਾਂ ਨੇ ਆਪਦਾ ਜਿਹੜਾ ਈਗੋ ਦਾ ਸਵਾਲ ਬਣਾ ਕੇ ਬੈਠੇ ਆ, ਉਹ ਇਹਨਾਂ ਨੂੰ ਵੀ ਰੱਦ ਨਾ ਕਰਨ ਆ ਜਿਹੜੇ ਹੈਗੇ ਆ। ਮੇਰਾ ਇਹ ਕਿ ਇੱਕ ਸਰਕਾਰ ਕਿਸਾਨਾਂ ਨਾਲ ਬਹਿ ਕੇ ਕਾਨੂੰਨ ਹੀ ਲਿਆਵੇ ਜਿਹੜਾ ਸੁਪਰਸੀਡ ਕਰੇ ਇਹਨਾਂ ਤਿੰਨਾਂ ਨੂੰ, ਇਹਨਾਂ ਦੇ ਉੱਪਰ ਦੀ ਕਾਨੂੰਨ ਲਿਆਵੇ ਕਿ ਆਹ ਸਾਰੇ ਉਹਦੇ ਥੱਲੇ ਆ ਜਾਂਦੇ ਆ, ਜੇ ਆਹ ਕਰੂਗਾ ਤਾਂ ਆਹ ਅਤੇ ਆਹ ਕਰੂ, ਜਿੱਦਾਂ ਐਸੈਂਸ਼ੀਅਲ ਕਮਿਊਨਿਟੀ ਆ ਉਹਦੇ ਵਿੱਚ ਲਿਮਿਟ ਰੱਖ ਦਿਓ। ਠੀਕ ਹੈ ਨਾ, ਚੰਗੀ ਗੱਲ ਹੈ। ਮੈਂ ਅੱਜ ਇਹ ਦੂਜੇ ਸ਼ੋਅ 'ਤੇ ਵੀ ਕੀਤੀ ਸੀਗੀ ਜੀ ਅੱਜ ਦੇ ਮੁੱਦੇ 'ਤੇ, ਮੈਂ ਅੱਜ ਇੱਥੇ ਵਾਕਈ ਇੱਥੇ ਮੈਂ ਲਿਖ ਵੀ ਰਿਹਾ ਸੀਗਾ ਜੀ ਜੀ। ਬਹੁਤ ਵਾਰੀ ਇਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੀ ਅਮੈਂਡਮੈਂਟ ਕਰ ਦਿੰਦੇ ਹਾਂ, ਅਮੈਂਡਮੈਂਟ ਕਰ ਦਿੰਦੇ ਹਾਂ, ਅਮੈਂਡਮੈਂਟ ਕਰ ਦਿੰਦੇ ਜੀ ਜੀ ਜੀ। ਔਰ ਉਹਦੇ ਵਿੱਚ ਕੰਮ ਤਾਂ ਬੜਾ ਕੰਪਲੀਕੇਟਿਡ ਹੈ ਕਿਉਂਕਿ ਉਹਨੂੰ ਕਹਿੰਦੇ ਕਰਨ ਦੀ ਬਜਾਏ, ਔਰ ਫਿਰ ਮੈਂ ਵੀ ਇਹੀ ਲਿਖਿਆ ਸੀ ਵੀ ਇੱਕ ਚੌਥਾ ਬਿੱਲ ਬਣਾ ਦੇਣ। ਹਾਂਜੀ ਹਾਂਜੀ ਹਾਂਜੀ, ਉਹ ਕਹਿਣ ਵੀ ਇਹ ਤਿੰਨਾਂ ਨੂੰ ਜਿਵੇਂ ਤੁਸੀਂ ਕਿਹਾ ਵੀ ਸੁਪਰਸੀਡ ਕਰਦਾ, ਔਰ ਉਹਦੇ 'ਚ ਬੜੀ ਇੱਕ ਸਿੰਪਲ ਜੀ ਗੱਲ ਹੈ। ਹਾਂਜੀ ਹਾਂਜੀ, ਜਿੱਥੇ ਜਿੱਥੇ ਐਗਰੀਕਲਚਰ ਪ੍ਰੋਡਿਊਸ ਦੇ ਨਾਲ ਪ੍ਰਾਈਸ ਲਿਖੀ ਹੈ ਜੀ, ਉਸ ਪ੍ਰਾਈਸ ਦੇ ਬ੍ਰੈਕਟ ਵਿੱਚ ਕਰ ਦੇਣ ਵੀ ਇਟ ਸ਼ੁੱਡ ਬੀ ਰੈਡ ਐਜ਼ MSP ਮਿਨੀਮਮ ਸਪੋਰਟ ਪ੍ਰਾਈਸ ਅਕੋਰਡਿੰਗ ਟੂ ਸਵਾਮੀਨਾਥਨ ਰਿਪੋਰਟ। ਜੀ ਜੀ ਜੀ, ਸਵਾਮੀਨਾਥਨ ਰਿਪੋਰਟ ਜੀ, ਉਹ ਫਾਰਮੂਲੇ ਤੇ ਬੇਸ ਕਰ ਦੇਣ। ਹਾਂਜੀ ਹਾਂ, ਇਹ ਪਹਿਲਾਂ ਚਲਿਆ ਜਾਂਦਾ, ਇਹ ਤੋਂ ਅੱਗੇ ਆਉਂਦਾ ਕੰਟਰੈਕਟ, ਕੰਟਰੈਕਟ ਨੂੰ ਰੱਖਣ, ਪਹਿਲਾਂ ਵੀ ਕੰਟਰੈਕਟ ਹੈਗਾ ਸੀ, ਸਿਰਫ ਉਹਦੇ 'ਚ ਇਹ ਕਰ ਦੇਣ ਜਿੱਥੇ ਲਿਖਿਆ ਨਾ ਬਈ ਫਾਰਮਰਸ ਵਿਲ ਮੇਕ
remunerative price जी और remunerative नू कह देने भी it should be read as MSP price. are more than MSP जी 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 बाकी है जे कॉन्ट्रैक्ट का कॉन्फ्लिक्ट है जी जेडी ज्यूरिडिक्शन च किसान रहिंदा अगर वो बरनाले है तो बरनाले केस हो अगर वो पदौड़ है तो पदौड़ हो जी जी नंबर जी. तीन नंबर तीन ने तो जा जाना है ये जेडे ट्रेडर बाहरों आने हैं हाँ जी बड़ी खुशी ना रहो ये भी खरीदन दूजे भी खरीदन पर फिर वही गल है भाई तुझे एमएसपी खरीदनी है अगर ये ना खरीदन जी जी इन्हें तो एक और बड़ा बड़ा लाना चाहिए एसेंशियल कम्युनिटी एक्ट के नाल वो गल मैं हाँ जी, जोड़नी जी. चाहना भाई कोई भी जेड़ा ट्रेडर है अगर वो इम्पोर्ट कराऊंगा बाहरों हाँ जी हाँ जी हाँ जी तो उन्होंने एक सर्टिफिकेट देना पड़ेगा भी ये जड़ी फसल आ जाए दाल या मूंगी या कणक या झोना ये इंडिया दे विच किसे मार्केट च किसे स्टेट च अवेलेबल नहीं है जी. अगर उन्होंने वायलेट करता उसकी पेनल्टी बहुत वड्डी लानी चाहिए जी, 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 नहीं तो ये ना हो भी जमीन लोगों की फसल पई रहे और हाँ, इस तो अगे आ जी हाँ जी जेड़ा एसेंशियल कम्युनिटी एक्ट है हाँ जी वो कंज्यूमर ग्रुप दे नाल मीटिंग कर लैन सेंट्रल वाले जी भाई दसो भाई तुहानू खतरा है भाई तुहाडी फसल जे फूड घट गया वध गया वो जो इन्हां नू कहण उन्हां ना करे बाकी जेड़ी मार्केट फीस है जी हाँ जी मार्केट फीस दा इस 50 इन्हां दीआं 30 स्टेटां है उन्हां दे सीएम नू सद ले भी असीं तां ए मार्केट फीस हटाउण लग्या तुहानू दसो पैसिआं दा असीं की इंतजाम करिए क्योंकि फार्मर दी प्राइस नू तां ਉਹ ਅਫੈਕਟ ਨਹੀਂ ਕਰਦੇ ਸੋ ਅਗਰ ਇਹਨਾਂ ਨੇ ਅਮੈਂਡਮੈਂਟ ਵੀ ਕਰਨੀ ਹੈ ਜੀ ਪੰਜ ਸੱਤ ਗੱਲਾਂ ਕਰਕੇ ਲਾ ਸਕਦੇ ਆ ਲਾ ਸਕਦੇ ਕੋਈ ਵੱਡੀ ਗੱਲ ਹੈ ਜੀ ਪੰਨੂ ਸਾਹਿਬ ਇਹ ਇੱਕ ਵਿਲ ਹੋਣੀ ਚਾਹੀਦੀ ਹੈ ਇੱਕ ਸਿੰਸੈਰਿਟੀ ਹੋਣੀ ਚਾਹੀਦੀ ਹੈ ਹਾਂਜੀ ਇਹ ਲੋਕਾਂ ਦਾ ਦਰਦ ਹੈ ਜਿਹੜਾ ਸਮਝਣਾ ਚਾਹੀਦਾ ਪਰ ਮੇਰਾ ਹੁਣ ਜਾਂਦਿਆਂ ਇਹ ਸਵਾਲ ਹੈ ਸਾਰਿਆਂ ਨੂੰ ਬਈ ਵਾਰ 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 ਅਗੇਨ ਐਂਡ ਅਗੇਨ ਗਰੀਬ ਵਰਕਰ ਮਜ਼ਦੂਰ ਇਹੀ ਵਰਗ ਨੂੰ ਕਿਉਂ ਟੈਸਟ ਦੇਣਾ ਪੈਂਦਾ ਦੁਨੀਆ ਤੇ ਬਸ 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 ਮੈਂ ਕੱਲ ਵਾਲੇ ਪ੍ਰੋਗਰਾਮ ਚ ਵੀ ਸ਼ਾਇਦ ਲਿਆਵਾਂ ਇਹ ਕਿ ਵਿਕਟਮ ਇੱਕ ਹੀ ਜਮਾਤ ਕਿਉਂ ਹੁੰਦੀ ਹੈ ਹਰ ਵੇਲੇ ਹਮੇਸ਼ਾ ਹਾਂਜੀ ਹਾਂਜੀ ਹਾਂ ਔਰ ਬਾਕੀ ਇੱਕ ਲਾਸਟ ਸੀ ਤੁਸੀਂ ਗੱਲ ਕੀਤੀ ਜੀ ਵੀ ਜਿਹੜੇ ਉਹ ਦਿਨ ਮੰਗਾਉਂਦੇ ਆ ਉਹ ਬਹੁਤ ਜ਼ਰੂਰੀ ਹੈ ਪਗੜੀ ਸਮਾਲ ਜੱਟਾ ਮਜ਼ਦੂਰ ਦਿਵਸ ਦੂਜਾ ਇਹ ਹੁੰਦਾ ਹੈ ਕਿ ਜਿਹੜੀਆਂ ਪੁਰਾਣੀ ਐਜੀਟੇਸ਼ਨ ਹੈ ਜਾਂ ਪੁਰਾਣੀਆਂ ਜਿਹੜੇ ਇੰਪੋਰਟੈਂਟ ਚੀਜ਼ਾਂ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਯਾਦ ਕਰਦੇ ਔਰ ਲੋਕਾਂ ਵਾਸਤੇ ਉਹ ਇੱਕ ਮਨੋਬਲ ਸਾਡਾ ਵੱਧਦਾ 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 ਬਾਕੀ ਹੁਣ ਮਹਾਤਮਾ ਗਾਂਧੀ ਨੂੰ ਆਪਾਂ ਯਾਦ ਕਰਦੇ ਆ ਇੰਡੀਆ ਸਾਰੇ ਚ ਹਾਂਜੀ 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 ਮਹਾਤਮਾ ਗਾਂਧੀ ਦਾ ਮਤਲਬ ਇਹ ਹੈ ਉਹ ਇੱਕ ਸਾਨੂੰ ਯਾਦ ਕਰਾਉਂਦਾ ਵੀ ਉਹਦੀ ਕਿਹੋ ਜਿਹੀ ਫਾਈਟ ਸੀ ਪੀਸਫੁਲ ਵੀ ਕੰਟਰੀ ਨੂੰ ਆਜ਼ਾਦ ਕਰਾਉਣਾ ਸੋ ਇਵੇਂ ਹੀ ਸੀਗੀ ਪਗੜੀ ਸੰਭਾਲ ਦਿੱਤਾ ਵੀ ਉਵੇਂ ਹੈ ਦੂਜਾ ਵੀ ਇਵੇਂ ਹੈ ਵੈਬਿਨਾਰ ਬਹੁਤ ਚੰਗਾ ਕਰੇਗਾ ਸੋ ਇਹ ਚੀਜ਼ਾਂ ਅੱਛੀਆਂ ਹੋ ਰਹੀਆਂ ਔਰ ਮੇਰੇ ਮਨ 'ਚ ਪੂਰਾ ਯਕੀਨ ਹੈ ਕਿ ਗਵਰਨਮੈਂਟ ਹੈਵ ਟੂ ਐਗਰੀ ਟੂ ਦਾ ਠੀਕ ਬਾਜੋ ਸਾਹਿਬ ਅੱਜ ਆਪਣਾ ਟਾਈਮ ਬਹੁਤ ਥੋੜ੍ਹਾ ਰਹਿ ਗਿਆ ਆਪਾਂ ਇਹਨੂੰ ਕੰਟੀਨਿਊ ਕੱਲ੍ਹ ਨੂੰ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਫੋਨ 'ਤੇ ਜੁੜੇ ਓਕੇ ਦਰਸ਼ਕੋ ਅੱਜ ਦਾ ਪ੍ਰੋਗਰਾਮ ਮੈਂ ਇੱਕ ਪੋਜ਼ਿਟਿਵ ਨੋਟ 'ਤੇ ਛੋਟੀ ਜਿਹੀ ਪੋਜ਼ਿਟਿਵ ਨੋਟ 'ਤੇ ਐਂਡ ਕਰੂੰਗਾ ਕਿ ਰਾਜਸਥਾਨ ਦੇ ਇੱਕ ਰਿਟਾਇਰਡ ਪ੍ਰਿੰਸੀਪਲ ਦੇ ਬੇਟੇ ਦੀ ਸ਼ਾਦੀ ਹੁੰਦੀ ਹੈ ਅਤੇ ਉਹ ਉੱਥੇ ਬੂੰਦੀ ਡਿਸਟ੍ਰਿਕਟ ਤੋਂ ਟੋਂਕ ਡਿਸਟ੍ਰਿਕਟ ਜਾਂਦੀ ਹੈ ਬਰਾਤ ਉਹ 11 ਲੱਖ ਰੁਪਏ ਥਾਲੀ 'ਚ ਪਾ ਕੇ ਰੱਖਦੇ ਨੇ ਉਹ 1 ਰੁਪਿਆ ਚੱਕ ਕੇ ਬਾਕੀ ਸਭ ਮੋੜ ਦਿੰਦੇ ਕਿ ਸਾਨੂੰ ਆਹ ਨਹੀਂ ਚਾਹੀਦਾ ਸਾਨੂੰ ਸਾਡੀ ਬੇਟੀ ਚਾਹੀਦੀ ਆ ਕਾਸ਼ ਸਾਡੇ ਪੰਜਾਬ ਸਾਡੇ ਹਰ ਜਗ੍ਹਾ ਇਹੀ ਚੀਜ਼ਾਂ ਲੈ ਕੇ ਆਪਾਂ ਅੱਗੇ ਵਧੀਏ ਆਪਦਾ ਪੂਰਾ ਖਿਆਲ ਰੱਖਣਾ ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ ਕੱਲ੍ਹ ਨੂੰ ਫਿਰ ਮਿਲਦੇ ਹਾਂ ਆਪਣਾ ਖਿਆਲ ਰੱਖਿਓ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ